ब्रेक तो बाद बहुत बहुत स्वागत है खबरों के विस्तार विच। सब तो पहली खबर पंजाब कांग्रेस के नवे प्रधान कैप्टन अमरिंदर सिंह नाल जुड़ी हुई जो कि अज अमृतसर दौरे ते ने। कैप्टन ने श्री दरबार साहब विखे मत्था टेक के अपने दौरे की शुरुआत की। जानकारी मुताबिक कैप्टन दुर्गियाना मंदिर भी जाएंगे तो उस तो बाद मीडिया नाल मुखातिब भी होंगे। 13 दिसंबर नूं बठिंडा विच कीती जाण वाली संभावित रैली बारे कैप्टन कोई जानकारी दे सकते ने। कैप्टन वालों बठिंडा विच वड्डी रैली करके रस्मी तौर ते पंजाब कांग्रेस के प्रधान का अहुदा संभालिया जाणा है। दस दिए कि कैप्टन अज के दौरे दौरान राम तीर्थ मंदिर भी जाणगे। सो अज कैप्टन अमरिंदर सिंह अमृतसर दौरे ते ने। सब तो पहला उन्होंने श्री दरबार साहब विखे मत्था टेकिया, अकाल पुरख का शुकराना किया। पंजाब कांग्रेस दा प्रधान बनन तो बाद उस तो बाद दुर्गियाना मंदिर जाएंगे ते मीडिया नूं मुखातिब भी होंगे। ज्यादा जानकारी लिए मेरे सहयोगी राजन गुसाई अमृतसर तो साडे नाल जुड़ चुके ने। जी राजन, पूरी जो पूरे दिन की इन्हां दी जानकारी है वो सानू मिल चुकी है। इस तरह जानना चाहांगे कि जिस तरह जदों कैप्टन अमरिंदर सिंह नूं लोक सभा सीट मिली सी अमृतसर दी, तां अमृतसर पहुंचे सन तां कांग्रेसी वर्करां ने बहुत गर्मजोशी नाल स्वागत किया सी, रोड शो भी कढ़िया गया सी। की कांग्रेसी वर्करां दा इस तरह का कोई समागम, इस तरह का कोई प्रोग्राम है अज दे दिन नूं लैके? जी हरशरण, अज दे दिन इस तरह का कोई प्रोग्राम तो नहीं है, लेकिन क्योंकि कैप्टन अमरिंदर सिंह कल देर रात को इत्थे पहुंचे ने, उन्होंने नाल अंबिका सोनी और होर जी कांग्रेस लीडरशिप है वो इत्थे पहुंची है। अज उन्होंने जो प्रोग्राम है पहलों तो ही तय सी कि अज सवेरे वो सचखंड श्री हरिमंदर साहब शीश नवाएंगे और वाहेगुरु का शुकराना करेंगे, अकाल पुरख का शुकराना करेंगे और उस तो बाद दुर्गियाना मंदिर जाएंगे और दुर्गियाना मंदिर के मत्था टेकने तो बाद प्रैस कॉन्फ्रेंस करेंगे। तो प्रैस कॉन्फ्रेंस तो बाद जो राम तीर्थ मंदिर है उत्थे जाणगे, क्योंकि हजे तक उन्होंने रस्मी तौर पर प्रधान की प्रधानगी का जिहड़ा अहुदा वह हजे नहीं संभालिया। जिहड़ी रैली करनी है बठिंडा दे विच उहदे विच ही प्रधानगी का अहुदा संभालेंगे। इसलिए वर्करां वालों किसी तरह का कोई रोड शो या किसी तरह का कोई होर कार्यक्रम इत्थे हजे नहीं तय किया गया। जी राजन, जिस तरह दस्सिया कि उन्होंने हले रस्मी तौर पर जो कांग्रेस प्रधान का अहुदा नहीं संभालिया, तो बठिंडा विच जो संभावित रैली 13 दिसंबर की है उस संबंधी कोई पुख्ता ऐलान हो सकता है? और किस तरह के ऐलान ने जिहड़े कैप्टन अमरिंदर सिंह कर सकते ने कांग्रेस दा, पंजाब कांग्रेस दा प्रधान बनने तो बाद? जी हरशरण, अज प्रैस कॉन्फ्रेंस कर रहे हैं, हो सकता है कि अज जी बठिंडा दे विच रैली है वह रस्मी तौर पर ऐलान कर दें कि किस दिन की जानी है और की उहदे विच मुद्दे रहणगे, किस तरह वह जिहड़ा रोड शो करनगे और बठिंडा दे विच जिहड़ी रैली है, क्योंकि वह दावा कर चुके हैं कि जिहड़ी सद्भावना रैली जिहड़ी बठिंडा दे विच होई सी श्रोमणी अकाली दल बीजेपी वालों, उस तो वड्डी रैली वह करेंगे तो वो तैयारियों के बारे भी वह जानकारी देंगे। इस तो अलावा जिहड़ी पंजाब दे विच पंजाब कांग्रेस दे विच खास तौर पर जिहड़ी पिछले गुटबाजी सी प्रधानगी अहुदे नूं लैके प्रताप सिंह बाजवा जिहड़े होर जिहड़े गुट ने रजिंदर कौर पठल दा या जगमीत बराड़ दा वह सारे जिहड़े गुटबाजी नूं खत्म करन दे बारे भी अज कैप्टन अमरिंदर सिंह हो सकदा इत्थे कोई ऐलान करन या उहनां दे नाल लैके एकजुटता जिहड़ी आ उह दर्शाउण दी कोशिश करनगे, क्योंकि 2017 दे विच जिहड़े चुनाव आने ने उहदे विच साफ तौर पर कैप्टन अमरिंदर सिंह भी अनाउंस कर चुके ने कि सारिआं नूं एकजुट होना ही पएगा तां ही श्रोमणी अकाली दल ते भाजपा दा जिहड़ा ਉਹ ਮੁਕਾਬਲਾ ਚੋਣਾਂ ਦੇ ਵਿੱਚ ਕੀਤਾ ਜਾ ਸਕੇ। ਜੀ ਰਾਜਨ, ਸੋ ਕਹਿ ਸਕਦੇ ਕਿ ਅੱਜ ਪੂਰਾ ਦਿਨ ਜੋ ਕੈਪਟਨ ਅਮਰਿੰਦਰ ਸਿੰਘ ਅੰਮ੍ਰਿਤਸਰ ਦੇ ਦੌਰੇ ਤੇ ਬਣੇ ਰਹਿਣਗੇ, ਜਿਸ ਤਰ੍ਹਾਂ ਉਹਨਾਂ ਨੇ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ, ਉਸ ਤੋਂ ਬਾਅਦ ਦੁਰਗਿਆਣਾ ਮੰਦਿਰ ਜਾਣਗੇ, ਰਾਮ ਤੀਰਥ ਮੰਦਿਰ ਵੀ ਜਾਣਗੇ, ਮੀਡੀਆ ਨੂੰ ਮੁਖਾਤਿਬ ਹੋਣਗੇ। ਸੋ ਰਾਜਨ, ਬਹੁਤ ਬਹੁਤ ਧੰਨਵਾਦ ਪੂਰੀ ਜਾਣਕਾਰੀ ਦੇਣ ਦੇ ਲਈ। ਸੋ ਅੱਜ ਕੈਪਟਨ ਅਮਰਿੰਦਰ ਸਿੰਘ ਅੰਮ੍ਰਿਤਸਰ ਦੇ ਦੌਰੇ ਤੇ ਨੇ, ਸਵੇਰੇ ਉਹ ਨਤਮਸਤਕ ਹੋ ਚੁੱਕੇ ਨੇ ਸ਼੍ਰੀ ਦਰਬਾਰ ਸਾਹਿਬ ਵਿਖੇ, ਉਸ ਤੋਂ ਬਾਅਦ ਮੀਡੀਆ ਨੂੰ ਮੁਖਾਤਿਬ ਹੋ ਕੇ ਕਿਸ ਤਰ੍ਹਾਂ ਦੇ ਐਲਾਨ ਕੈਪਟਨ ਅਮਰਿੰਦਰ ਸਿੰਘ ਕਰ ਸਕਦੇ ਨੇ, ਇਹ ਹਾਲੇ ਬਾਅਦ ਵਿੱਚ ਪਤਾ ਚੱਲੇਗਾ। ਅੱਗੇ ਵਧਦੇ ਹਾਂ। ਪੰਜਾਬ ਦੀ ਪ੍ਰਧਾਨਗੀ ਸੰਭਾਲਣ ਤੋਂ ਬਾਅਦ ਕੈਪਟਨ ਪੂਰੀ ਤਰ੍ਹਾਂ ਫਾਰਮ 'ਚ ਆ ਗਏ ਨੇ। ਕੈਪਟਨ ਨੇ ਦਾਅਵਾ ਕੀਤਾ ਕਿ ਅਕਾਲੀ ਦਲ ਦੇ ਕਈ ਆਗੂ ਪਾਰਟੀ ਵਿੱਚ ਆਉਣ ਲਈ ਕਾਹਲੇ ਨੇ, ਪਰ ਉਹ ਦੇਖਣਗੇ ਕਿ ਉਹ ਕਿੱਥੇ ਤੇ ਕਿਵੇਂ ਐਡਜਸਟ ਹੋ ਸਕਦੇ ਨੇ। ਅਕਾਲੀ ਦਲ ਦੇ ਬਹੁਤ ਬੰਦੇ ਸਾਡੇ ਕੋਲ ਆਉਣਾ ਚਾਹੁੰਦੇ ਆ, ਪਰ ਸਾਨੂੰ ਦੇਖਣਾ ਪਊਗਾ, ਗੱਲ ਕਰਨੀ ਪਏਗੀ ਕਿ ਸਾਡੇ ਬੰਦੇ ਵੀ ਹੈ ਕਿ ਕਿੱਥੇ ਆਉਣਾ ਚਾਹੁੰਦੇ ਨੇ, ਕੈਸੇ ਆਉਣਾ ਚਾਹੁੰਦੇ ਨੇ, ਦੇਖਣਾ। ਕੈਪਟਨ ਦੀ ਕਪਤਾਨੀ ਦੇ ਨਾਲ ਕਾਂਗਰਸ ਦੇ ਆਗੂਆਂ ਤੇ ਵਰਕਰਾਂ ਵਿੱਚ ਵੀ ਨਵਾਂ ਜੋਸ਼ ਭਰ ਗਿਆ। ਕਾਂਗਰਸ ਦੇ ਵਿਧਾਇਕ ਰਾਜਕੁਮਾਰ ਵੇਰਕਾ ਨੇ ਦੱਸਿਆ ਕਿ ਕੈਪਟਨ 13 ਤਰੀਕ ਤੋਂ ਬਠਿੰਡਾ ਵਿੱਚ ਇੱਕ ਵੱਡੀ ਰੈਲੀ ਕਰਕੇ ਆਪਣਾ ਅਹੁਦਾ ਸੰਭਾਲਣ ਜਾ ਰਹੇ ਨੇ। ਉਹਨਾਂ ਦਾਅਵਾ ਕੀਤਾ ਕਿ ਕਾਂਗਰਸ ਦੀਆਂ ਰੈਲੀਆਂ ਵਿੱਚ ਅਕਾਲੀ ਦਲ ਦੀਆਂ ਰੈਲੀਆਂ ਨਾਲੋਂ ਦੁੱਗਣਾ ਇਕੱਠ ਹੋਵੇਗਾ।
ਕਰਨਗੇ। ਉਹਨਾਂ ਨੇ ਆਪਣਾ ਆਗਾਜ਼ ਰੈਲੀਆਂ ਦਾ ਬਠਿੰਡਾ ਤੋਂ 13 ਤਰੀਕ ਨੂੰ ਕਰਨ ਦਾ ਸ਼ੁਰੂਆਤ ਦਾ ਆਗਾਜ਼ ਕੀਤਾ ਹੈ ਔਰ ਇਹ ਜਿੱਥੇ ਵੀ ਰੈਲੀ ਕਰਨਗੇ ਉਹਦੇ ਨਾਲ ਉਹ 2 ਗੁਣਾ ਜ਼ਿਆਦਾ ਲੋਕ ਉੱਥੇ ਇਕੱਠੇ ਹੋਣਗੇ। ਕਾਂਗਰਸ ਪਾਰਟੀ 'ਚ ਪੂਰਾ ਜੋਸ਼ ਹੈ, ਪੂਰੇ ਜੋਸ਼ ਨਾਲ ਕਾਂਗਰਸ ਪਾਰਟੀ ਸੜਕਾਂ 'ਤੇ ਉਤਰ ਆਈ ਹੈ ਔਰ ਇਹਦੀ ਸ਼ੁਰੂਆਤ ਹੋ ਗਈ ਹੈ। ਸੋ ਜਿਵੇਂ ਜਿਵੇਂ ਠੰਡ ਜ਼ੋਰ ਫੜ ਰਹੀ ਹੈ, ਪੰਜਾਬ ਦੀ ਸਿਆਸੀ ਫਿਜ਼ਾ ਗਰਮਾਉਂਦੀ ਜਾ ਰਹੀ ਹੈ। ਹਾਕਮ ਧਿਰ ਵੱਲੋਂ ਸਦਭਾਵਨਾ ਰੈਲੀਆਂ ਦੀ ਲੜੀ ਤਹਿਤ ਗੁਰਦਾਸਪੁਰ ਵਿੱਚ ਕੀਤੀ ਗਈ ਰੈਲੀ ਵਿੱਚ ਵੀ ਭਾਰੀ ਇਕੱਠ ਜੁੜਿਆ ਤੇ ਤਿੱਖੀਆਂ ਤਕਰੀਰਾਂ ਹੋਈਆਂ। ਲੋਕਾਂ ਦਾ ਭਾਰੀ ਹਜ਼ੂਮ ਤੇ ਮੰਚ ਤੇ ਬੈਠੇ ਦਿੱਗਜ ਤਸਵੀਰਾਂ ਗੁਰਦਾਸਪੁਰ ਦੀ ਸਦਭਾਵਨਾ ਰੈਲੀ ਦੀਆਂ ਨੇ। ਬਠਿੰਡਾ ਤੇ ਮੋਗਾ 'ਚ ਭਾਰੀ ਇਕੱਠ ਤੋਂ ਬਾਅਦ ਮਾਝਾ ਦੀ ਇਸ ਰੈਲੀ 'ਚ ਵੀ ਲੋਕ ਵਹੀਰਾ ਕੱਤ ਕੇ ਪਹੁੰਚੇ, ਜਿਸ ਤੋਂ ਮੰਚ ਤੇ ਵੀ ਖੁਸ਼ੀ ਦੀ ਲਹਿਰ ਨਜ਼ਰ ਆਈ। ਅਕਾਲੀ ਲੀਡਰਸ਼ਿਪ ਦੇ ਨਾਲ ਨਾਲ ਭਾਈਵਾਲ ਬੀਜੇਪੀ ਆਗੂ ਵੀ ਰੈਲੀ 'ਚ ਸ਼ਰੀਕ ਹੋਏ। ਰੈਲੀ ਦੌਰਾਨ ਤਕਰੀਰਾਂ 'ਚ ਪੰਜਾਬ ਦੇ ਮਾਹੌਲ ਤੋਂ ਸ਼ੁਰੂ ਹੋਈ ਗੱਲ ਵਿਰੋਧੀ ਪਾਰਟੀਆਂ ਦੇ ਤਿੱਖੀ ਬਿਆਨਬਾਜ਼ੀ ਤੇ ਪਹੁੰਚ ਕੇ ਖਤਮ ਹੋਈ। ਭਾਵੇਂ ਮੋਗੇ ਦੀ ਰੈਲੀ, ਭਾਵੇਂ ਅੱਜ ਗੁਰਦਾਸਪੁਰ ਦੀ ਰੈਲੀ, ਕਿ ਲੋਕ ਇਹ ਸਮਝ ਗਏ ਹੈ ਕਿ ਕੌਣ ਇੱਥੇ ਹਿੰਦੂ ਪੰਜਾਬ ਵਿੱਚ ਬਦਨਮੀ ਚਾਹੁੰਦੇ ਹੈ, ਕੌਣ ਪੁਰਾਣੇ 84 ਵਾਲੇ ਬਿੱਲ ਲਿਆਉਣਾ ਚਾਹੁੰਦੇ ਹੈ। 2 MP ਚਲੇ ਗਏ, ਭਗਵੰਤ ਮਾਨ ਨੇ ਜਿਹੜੀ ਇਹਦੇ ਨਾਲ ਕੀਤੀ ਸੀ ਉਹ ਤੁਸੀਂ ਸੁਣ ਲਈ। ਹੁਣ ਇਹ ਸਾਰੀਆਂ ਪਾਰਟੀਆਂ ਗ੍ਰੈਂਡ ਅਲਾਇੰਸ ਬਣਾਉਣਗੀਆਂ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਨੂੰ ਹਰਾਉਣ ਵਾਸਤੇ। ਇੱਕ ਅਖਾਣ ਹੈ ਵੀ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਨੰਗਾ ਘਰ ਨੰਗ ਆਏ ਸਵਾਹ ਲਿਆ ਇਨਸਾਨ। ਕਮਲ ਸ਼ਰਮੇ ਦਾ ਇਹ ਕਹਿਣਾ ਅਸਰਾਨੀ ਨਾਲ ਮਿਲਾਉਣਾ ਸਾਡੇ ਬੰਦਿਆਂ ਨੂੰ, ਸਾਡੇ ਪਾਰਟੀ ਨੂੰ, ਏਕੇ ਨੂੰ, ਕੇਜਰੀਵਾਲ ਨੂੰ, ਇਹ ਬਹੁਤ ਹੀ ਹਾਸੋਹੀਣੀ ਜੀ ਗੱਲ ਹੈ। ਕੇਜਰੀਵਾਲ ਦਾ ਰੁਤਬਾ ਜਿਹੜਾ ਹੈ ਉਹ ਇੱਕ ਬਹੁਤ ਹੀ ਇੰਟਲੈਕਚੁਅਲ ਅਤੇ ਬਹੁਤ ਉੱਚੇ ਰੁਤਬੇ ਦਾ, ਕਮਲ ਸ਼ਰਮਾ ਨੂੰ ਸ਼ੋਭਾ ਨਹੀਂ ਦਿੰਦਾ ਇਹੋ ਜੀ ਗੱਲ ਕਰਦੇ ਹੋਏ। ਗੁਰਦਾਸਪੁਰ ਦੀ ਰੈਲੀ ਤੋਂ ਸਫਲਤਾ ਤੋਂ ਬਾਅਦ ਹੁਣ ਜਲੰਧਰ 'ਚ 4 ਤਾਰੀਖ ਵਾਲੀ ਰੈਲੀ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਅਤੇ ਰੈਲੀਆਂ ਜ਼ਰੀਏ ਅਕਾਲੀ ਦਲ ਜਿੱਥੇ ਲੋਕਾਂ ਦੀ ਨਬਜ਼ ਟੋਲਣ ਦੀ ਕੋਸ਼ਿਸ਼ 'ਚ ਹੈ ਉੱਥੇ ਹੀ ਰੈਲੀਆਂ ਤੋਂ ਬਾਅਦ ਸਿਆਸੀ ਘਮਸਾਨ ਵੀ ਪੱਕਦਾ ਜਾ ਰਿਹਾ। ਰਾਜਨ ਗੁਸਾਈ ਦੇ ਨਾਲ ਅਜੇ ਮਹਾਜਨ, ਜ਼ੀ ਮੀਡੀਆ, ਗੁਰਦਾਸਪੁਰ। ਸੋ ਜੇ ਦੇਖਿਆ ਜਾਵੇ ਤਾਂ ਰੈਲੀਆਂ ਵਿੱਚ ਤਕਰੀਰਾਂ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੀ ਸੂਈ ਕੈਪਟਨ ਉੱਤੇ ਹੀ ਅੜੀ ਹੋਈ ਹੈ। ਉਪ ਮੁੱਖ ਮੰਤਰੀ ਸੁਖਬੀਰ ਬਾਦਲ ਨੇ ਕਾਂਗਰਸ ਤੇ ਦੇਸ਼ ਵਿਰੋਧੀ ਪਾਰਟੀ ਹੋਣ ਦਾ ਇਲਜ਼ਾਮ ਲਾਇਆ ਤਾਂ ਬਚਾਅ ਵਿੱਚ ਆਏ ਕੈਪਟਨ ਨੇ ਅਕਾਲੀ ਦਲ ਨੂੰ ਵੀ ਖਰੀਆਂ ਖਰੀਆਂ ਸੁਣਾ ਦਿੱਤੀਆਂ। ਪੰਜਾਬ ਦੇ ਮੌਜੂਦਾ ਘਟਨਾਕ੍ਰਮ ਨੇ ਸੂਬੇ ਦੀ ਸਿਆਸਤ ਨੂੰ ਨਵੀਂ ਦਿਸ਼ਾ ਦੇ ਦਿੱਤੀ ਹੈ। ਸਿਆਸੀ ਪਾਰਟੀਆਂ ਦੀ ਬਿਆਨਬਾਜ਼ੀ ਵਿੱਚ ਮੁੱਦਾ ਵਿਕਾਸ ਤੋਂ ਹਟ ਕੇ ਇੱਕ ਦੂਜੇ ਖਿਲਾਫ ਦੂਸ਼ਣਬਾਜ਼ੀ ਤੱਕ ਸਿਮਟ ਗਿਆ। ਗੁਰਦਾਸਪੁਰ ਦੀ ਸਦਭਾਵਨਾ ਰੈਲੀ ਵਿੱਚ ਹੋਈਆਂ ਤਕਰੀਰਾਂ ਵਿੱਚ ਨਿਸ਼ਾਨੇ ਤੇ ਕਾਂਗਰਸ ਰਹੀ ਤਾਂ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਫਿਰ ਤੋਂ ਕਾਂਗਰਸ ਤੇ ਦੇਸ਼ ਵਿਰੋਧੀ ਹੋਣ ਦੇ ਇਲਜ਼ਾਮ ਲਾਏ ਨੇ, ਜਿਸ ਤੇ ਪਲਟਵਾਰ ਕਰਦਿਆਂ ਕੈਪਟਨ ਨੇ ਉਲਟਾ ਅਕਾਲੀ ਦਲ ਦੇ ਸਿਆਸੀ ਇਤਿਹਾਸ ਤੇ ਹੀ ਸਵਾਲ ਖੜੇ ਕਰ ਦਿੱਤੇ ਨੇ। ਦੇਸ਼ ਦੀ ਤਰੱਕੀ ਵਾਸਤੇ ਗੱਲ ਕਰਦੀ ਹੈ, ਕੋਈ ਨੈਸ਼ਨਲ ਪਾਰਟੀ ਐਂਟੀ ਨੈਸ਼ਨਲ ਬਣੀ ਬੈਠੀ ਹੈ। ਹੋਰ ਕੁਝ ਇਹਨਾਂ ਨੂੰ ਕਹਿਣ ਨੂੰ ਕੁਛ ਹੈ ਨਹੀਂ। 30 ਸਾਲ ਤੋਂ ਮੈਂ ਹੀ ਸੁਣ ਰਿਹਾ ਐਂਟੀ ਸਿੱਖ, ਐਂਟੀ ਨੈਸ਼ਨਲ, ਇਹ ਐਂਟੀ ਨੈਸ਼ਨਲ ਪਾਰਟੀ ਅਗਰ ਕੋਈ ਹੈ ਇਹ ਹੈ, ਇਹ ਹੈ ਆਪ ਇਹਦੀ ਪਾਰਟੀ ਹੈ। ਕਪਤਾਨੀ ਮਿਲਣ ਤੋਂ ਬਾਅਦ ਕੈਪਟਨ ਅਕਾਲੀ ਦਲ ਦੇ ਖਾਸ ਤੌਰ ਤੇ ਨਿਸ਼ਾਨੇ ਤੇ ਨੇ। ਉਪ ਮੁੱਖ ਮੰਤਰੀ ਨੇ ਕੈਪਟਨ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਇਲਜ਼ਾਮ ਲਾਏ ਤਾਂ ਕੈਪਟਨ ਨੇ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕੀਤਾ ਹੈ। ਗੁੰਮਰਾਹ ਮੈਂ ਕੈਸੇ ਕਰ ਰਿਹਾ, ਮੈਂ ਤਾਂ ਲੋਕਾਂ ਦੇ ਸਾਹਮਣੇ ਜੋ ਅਸਲੀਅਤ ਰੱਖ ਰਿਹਾ, ਬਾਕੀ ਲੋਕਾਂ ਨੇ ਮੰਨਣਾ ਨਹੀਂ ਮੰਨਣਾ ਉਹਨਾਂ ਦੇ ਉੱਪਰ ਹੈ, ਮੈਂ ਗੁੰਮਰਾਹ ਕਰਨ ਕਿਹੜੀ ਗੱਲ। ਪੰਜਾਬ ਦੀ ਸਿਆਸਤ ਉਬਾਲ ਤੇ ਹੈ, ਇਲਜ਼ਾਮ ਤਰਾਸ਼ੀਆਂ ਦਾ ਦੌਰ ਤੇਜ਼ ਹੋ ਚੁੱਕਾ ਹੈ। ਸੱਤਾ ਦੀ ਹੈਟ੍ਰਿਕ ਮਾਰਨ ਲਈ ਅਕਾਲੀ ਦਲ ਬੇਤਾਬ ਹੈ ਤਾਂ ਬਤੌਰ ਪ੍ਰਧਾਨ ਕੁਰਸੀ ਸੰਭਾਲਣ ਤੋਂ ਬਾਅਦ ਕੈਪਟਨ ਵੀ ਮਿਸ਼ਨ 2017 ਨੂੰ ਨਿਸ਼ਾਨਾ ਮਿੱਥ ਕੇ ਸਿਆਸੀ ਮੈਦਾਨ 'ਚ ਨਿਕਲ ਚੁੱਕੇ ਨੇ। ਪਰ ਇਸ ਦਰਮਿਆਨ ਸਿਆਸੀ ਦੂਸ਼ਣਬਾਜ਼ੀ ਵਿਕਾਸ ਦੇ ਮੁੱਦੇ ਤੋਂ ਉੱਪਰ ਉੱਠ ਚੁੱਕੀ ਹੈ। ਗੁਰਦਾਸਪੁਰ ਤੋਂ ਰਾਜਨ ਗੁਸਾਈ ਤੇ ਅਜੇ ਮਹਾਜਨ ਦੇ ਨਾਲ ਪੰਕਜ ਕਪਾਹੀ, ਜ਼ੀ ਮੀਡੀਆ, ਦਿੱਲੀ। ਸੋ ਪੰਜਾਬ ਵਿੱਚ ਜਿੱਥੇ ਸਿਆਸੀ ਵਾਰ ਪਲਟਵਾਰ ਸ਼ੁਰੂ ਹੋ ਚੁੱਕਿਆ, ਗਰਮਾ ਚੁੱਕਿਆ, ਉਧਰ ਹੀ ਪਾਰਲੀਮੈਂਟ ਵਿੱਚ ਸਹਿਣਸ਼ੀਲਤਾ ਤੇ ਬਹਿਸ ਦੌਰਾਨ ਇੱਕ ਵਾਰ ਮੁੜ ਸਰਬੱਤ ਖਾਲਸਾ ਦਾ ਮੁੱਦਾ ਉੱਠਿਆ। ਮੀਨਾਕਸ਼ੀ ਲੇਖੀ ਤੋਂ ਬਾਅਦ ਚੰਦੂ ਮਾਜਰਾ ਨੇ ਵੀ ਕਾਂਗਰਸ ਨੂੰ ਘੇਰਿਆ। 1984 ਦੰਗਿਆਂ ਦੇ ਮਾਮਲੇ ਵਿੱਚ ਚੰਦੂ ਮਾਜਰਾ ਨੇ ਕਾਂਗਰਸ ਨੂੰ ਮਾਫੀ ਮੰਗਣ ਲਈ ਕਿਹਾ। ਗੁਰਦਾਸਪੁਰ ਰੈਲੀ ਦੌਰਾਨ ਸਰਬੱਤ ਖਾਲਸਾ ਤੇ ਮੁੱਖ ਮੰਤਰੀ ਤੇ ਉਪ ਮੁੱਖ ਮੰਤਰੀ ਕਾਂਗਰਸ ਤੇ ਨਿਸ਼ਾਨਾ ਲਾ ਰਹੇ ਸਨ ਤਾਂ 500 ਕਿਲੋਮੀਟਰ ਦੂਰ ਲੋਕ ਸਭਾ ਵਿੱਚ ਪ੍ਰੇਮ ਸਿੰਘ ਚੰਦੂ ਮਾਜਰਾ ਸਹਿਣਸ਼ੀਲਤਾ ਤੇ ਬਹਿਸ ਦੌਰਾਨ ਕਾਂਗਰਸ ਨੂੰ ਸਰਬ ਖਾਲਸਾ ਦੇ ਮੁੱਦੇ ਤੇ ਘੇਰ ਰਹੇ ਸਨ। ਸਰਬ ਖਾਲਸਾ ਦੇ ਮੁੱਦੇ ਤੇ ਚੰਦੂ ਮਾਜਰਾ ਨੇ ਕਾਂਗਰਸ ਤੇ ਦੇਸ਼ ਤੋੜਨ ਦਾ ਇਲਜ਼ਾਮ ਲਾਇਆ।
ਅੰਮ੍ਰਿਤਸਰ ਡਿਸਟ੍ਰਿਕਟ ਵਿੱਚ ਚੱਬਾ ਮੇਕ ਸੰਮੇਲਨ ਹੁਆ ਸਰਬੱਤ ਖਾਲਸਾ ਦੇ ਨਾਮ ਤੋਂ ਇਹਨਾਂ ਨੇ ਬੱਸੇ ਭੇਜੀ ਔਰ ਜਹਾਂ ਦੇਸ਼ ਕੇ ਅਲੱਗ ਹੋਣੇ ਕੀ ਬਾਤ ਵਹਾਂ ਇਹ ਸ਼ਹਿ ਦੇਤੇ ਹੈ ਯਹਾਂ ਦੇਸ਼ ਭਗਤੀ ਦਾ ਸਰਟੀਫਿਕੇਟ ਲੈਣਾ ਚਾਹਤੇ ਹੈ। ਜਿਹੜੀ ਗੱਲ ਤੁਸੀਂ ਸਰਬੱਤ ਖਾਲਸਾ ਦੀ ਕਰਦੇ ਹੋ, ਸਰਬੱਤ ਖਾਲਸੇ ਸੱਤ ਹੋਏ ਨੇ, ਜਿਹੜੇ ਸਾਰੇ ਕੋਈ ਅਕਾਲ ਤਖ਼ਤ 'ਤੇ ਨਹੀਂ ਹੋਏ। ਸਰਬੱਤ ਖਾਲਸੇ ਤੁਸੀਂ ਤਾਂ ਸਿੱਖ ਹੀ ਨਹੀਂ ਹੈਗੇ, ਜੇ ਤੁਸੀਂ ਸਿੱਖ ਹੋਵੋ ਤਾਂ ਸਰਬੱਤ ਖਾਲਸੇ ਦੀ ਗੱਲ ਕਰੋ। ਪ੍ਰੇਮ ਸਿੰਘ ਚੰਦੂ ਮਾਜਰਾ ਸਿਰਫ ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ 1984 ਦੰਗਿਆਂ ਦੇ ਮਾਮਲੇ ਵਿੱਚ ਕਾਂਗਰਸ ਨੂੰ ਮੁਆਫੀ ਮੰਗਣ ਦੀ ਨਸੀਹਤ ਦੇ ਦਿੱਤੀ। ਉਧਰ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਵੀ ਸਹਿਨਸ਼ੀਲਤਾ ਤੇ ਜਵਾਬ ਦਿੰਦੇ ਹੋਏ ਕਾਂਗਰਸ ਨੂੰ 1984 ਦੰਗਿਆਂ ਤੇ ਘੇਰਿਆ। ਜੋ ਦੰਗੇ ਫਸਾਦ ਹੋਏ ਹੈ, ਆਜ ਤੱਕ ਜੋ ਖੂਨ ਖਰਾਬਾ ਹੁਆ ਹੈ, ਆਜ ਤੱਕ ਦਲਿਤੋਂ ਕਿਸਾਨੋਂ ਅਲਪਸੰਖਿਅਕ ਜੋ ਜ਼ੁਲਮ ਹੋਏ ਹੈ, ਸਭ ਮਾਫੀ ਮੰਗੇ ਔਰ ਪਛਤਾਵ ਆਏ। ਦੂਸਰੀ ਬਾਤ, ਜੋ 1984 ਕਾ ਕਤਲੇਆਮ ਹੋਇਆ ਹੈ, ਉਸਕੀ ਨਿੰਦਾ ਕੀ ਜਾਏ ਇਸ ਹਾਊਸ ਮੇਂ। 1984 ਮੇਂ ਹਜ਼ਾਰੋਂ ਬੇਕਸੂਰ ਸਿੱਖ ਸੜਕੋਂ ਪਰ ਜਲਾ ਦੀਏ ਗਏ, ਤਬ ਕਹਾਂ ਥੇ ਲੋਗ, ਔਰ ਇਨਮੇਂ ਸੇ 2300 तो केवल भारत की राजधानी दिल्ली में ही आग के हवाले कर दिए गए। और जिथे गल करते हो तुसी टैग दी 84 दे दंगियां दी, उन्दे च जुम्मरवार कौन है? उन्दे च है अडवाणी, जिन्हें माई कंट्री माई लाइफ दे विच किया है। तुहाडा भाईवाल है कि इंदिरा गांधी नहीं सी करना चाहुंदी टैग असा कराया ते दुर्गा दा खिताब दित्ता। ਬਹਿਸ ਸਹਿਨਸ਼ੀਲਤਾ ਦੇ ਉੱਤੇ ਸੀ, ਪਰ ਇਸ ਦੌਰਾਨ ਸੱਤਾ ਪੱਖ ਅਤੇ ਵਿਰੋਧੀ ਧਿਰ ਵਿੱਚ ਅਸਹਿਨਸ਼ੀਲਤਾ ਵੇਖਣ ਨੂੰ ਮਿਲੀ। ਅਜਿਹੇ ਕਈ ਮੌਕੇ ਆਏ ਜਦੋਂ ਦੋਵੇਂ ਧਿਰਾਂ ਨੇ ਬਹਿਸ ਦੌਰਾਨ ਇੱਕ ਦੂਜੇ ਤੇ ਜੰਮ ਕੇ ਸ਼ਬਦੀ ਵਾਰ ਕੀਤੇ। ਬਿਊਰੋ ਰਿਪੋਰਟ, ਜ਼ੀ ਮੀਡੀਆ। ਸੋ 10 ਨਵੰਬਰ ਨੂੰ ਹੋਏ ਸਰਬੱਤ ਖਾਲਸਾ ਦੇ ਦੌਰਾਨ ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਹਿਰਾਸਤ ਵਿੱਚ ਲਏ ਗਏ ਲੋਕ ਮੁਸ਼ਕਿਲ ਹਾਲਾਤ ਵਿੱਚ ਨੇ। ਪਰਿਵਾਰ ਵਾਲਿਆਂ ਨੇ ਪੁਲਿਸ ਤੇ ਨਾ ਸਿਰਫ ਪਰੇਸ਼ਾਨ ਕਰਨ ਦਾ ਇਲਜ਼ਾਮ ਲਾਇਆ ਬਲਕਿ ਕੋਰਟ ਦੇ ਆਦੇਸ਼ਾਂ ਦੀ ਉਲੰਘਣਾ ਕਰਨ ਦਾ ਵੀ ਇਲਜ਼ਾਮ ਲਾਇਆ। ਸਰਬੱਤ ਖਾਲਸਾ ਦੇ ਦੌਰਾਨ ਪੁਲਿਸ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਕਈ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ, ਪਰ ਪੁਲਿਸ ਦੀ ਇਹ ਕਾਰਵਾਈ ਸ਼ੱਕ ਦੇ ਘੇਰੇ ਵਿੱਚ ਆ ਗਈ ਹੈ। ਦਰਅਸਲ ਅਜਿਹੇ 11 ਲੋਕਾਂ ਦੇ ਪਰਿਵਾਰਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨ ਦਾਖਲ ਕਰਕੇ ਆਪਣੇ ਪਰਿਵਾਰਕ ਮੈਂਬਰਾਂ ਦੀ ਰਿਹਾਈ ਦੀ ਮੰਗ ਕੀਤੀ ਹੈ, ਜਿਸ ਤੇ ਅਦਾਲਤ ਨੇ ਪੁਲਿਸ ਨੂੰ ਸਖ਼ਤ ਹੁਕਮ ਦਿੱਤੇ ਨੇ। ਹਾਲਾਂਕਿ 11 ਵਿੱਚੋਂ 6 ਲੋਕਾਂ ਨੂੰ ਰਿਹਾ ਕੀਤਾ ਜਾ ਚੁੱਕਾ ਹੈ, ਜਦਕਿ 4 ਦੀ ਰਿਹਾਈ ਦੇ ਹੁਕਮ ਦਿੱਤੇ ਜਾ ਚੁੱਕੇ ਨੇ, ਪਰ ਇੱਕ ਸ਼ਖਸ ਅਜੇ ਵੀ ਪੁਲਿਸ ਹਿਰਾਸਤ ਵਿੱਚ ਹੈ। ਲਗਭਗ 10 ਲੋਕਾਂ ਨੂੰ ਰਾਹਤ ਮਿਲ ਗਈ ਹੈ, ਬਾਕੀ 6 ਕੋ ਰਿਲੀਜ਼ ਕਰ ਦਿਆ, 4 ਕੋ ਕੱਲ ਕੋ ਰਿਲੀਜ਼ ਕਰ ਦੇਂਗੇ, ਇੱਕ ਕੋ ਵੀ ਸ਼ਾਇਦ ਕੱਲ ਕੋ ਰਿਲੀਜ਼ ਕਰ ਦੇ, ਬਾਕੀ ਹਮ ਕੱਲ ਔਰ ਕਰ ਰਹੇ ਹੈਂ, ਲੈਟਸ ਸੀ ਉਨਕਾ ਫਿਟ ਕਿਆ ਹੋਤਾ ਹੈ। ਇਸ ਮਾਮਲੇ ਵਿੱਚ ਪੀੜਤ ਪੱਖ ਦੇ ਵਕੀਲ ਨੇ ਪੁਲਿਸ ਤੇ ਇਹ ਵੀ ਇਲਜ਼ਾਮ ਲਾਇਆ ਕਿ ਉਹਨਾਂ ਨੂੰ ਆਪਣੇ ਕਲਾਇੰਟ ਦੇ ਨਾਲ ਮਿਲ ਨਹੀਂ ਦਿੱਤਾ ਜਾ ਰਿਹਾ। ਜੋ ਮੈਨੂੰ 11 ਲੋਕਾਂ ਕੇ ਲਈ ਕੀਆ ਥਾ, 3 ਪਟੀਸ਼ਨ ਕੀ ਥੀ, 4 ਕੀ ਤੋ ਇਨ ਪਰਸਨ ਕੀ ਥੀ, ਜਿਨਕੋ ਹਮਾਰੇ ਕੋ ਲਾਇਰਸ ਕੋ ਵੀ ਜਿਨਕੋ ਮਿਲਨੇ ਨਹੀਂ ਦੇ ਰਹੇ, ਫੈਮਿਲੀ ਤੋਂ ਬਹੁਤ ਦੂਰ ਕੀ ਬਾਤ ਥੀ। ਸਰਬੱਤ ਖਾਲਸਾ ਤੇ ਭਾਵੇਂ ਸਿਆਸਤ ਜਾਰੀ ਹੈ, ਪਰ ਇਸ ਦੇ ਦੌਰਾਨ ਹਿਰਾਸਤ ਵਿੱਚ ਲਏ ਗਏ ਲੋਕਾਂ ਦੀ ਸੁੱਧ ਲੈਣ ਵਾਲਾ ਕੋਈ ਨਹੀਂ ਹੈ। ਪੁਲਿਸ ਦੀ ਮਨਮਾਨੀ ਤੇ ਲਾਪਰਵਾਹ ਰਵੱਈਏ ਤੋਂ ਪਰੇਸ਼ਾਨ ਕਈ ਹੋਰ ਲੋਕ ਵੀ ਹੁਣ ਅਦਾਲਤ ਦਾ ਰੁਖ ਕਰਨ ਦਾ ਮਨ ਬਣਾ ਚੁੱਕੇ ਨੇ। ਨੇਹਾ ਸਲਾਰੀਆ ਦੇ ਨਾਲ ਨਿਊਜ਼ ਡੈਸਕ ਰਿਪੋਰਟ, ਜ਼ੀ ਮੀਡੀਆ, ਚੰਡੀਗੜ੍ਹ। ਕੁਝ ਹੋਰ ਖਬਰਾਂ ਦਾ ਰੁਖ ਕਰਦੇ ਹਾਂ। ਸਰਕਾਰਾਂ ਉਂਝ ਤਾਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਪਰ ਦੂਸਰੇ ਪਾਸੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਗਰੀਬ ਬੱਚਿਆਂ ਨੂੰ ਮਿਲਣ ਵਾਲੀਆਂ ਮੁੱਢਲੀਆਂ ਸਹੂਲਤਾਂ ਲਈ ਵੀ ਲੰਬਾ ਇੰਤਜ਼ਾਰ ਕਰਨਾ ਪੈਂਦਾ ਹੈ। ਮੁਕਤਸਰ ਤੋਂ ਇਹ ਰਿਪੋਰਟ ਦੇਖਦੇ ਹਾਂ। ਪਿੰਡਾ ਠਾਰ ਦੀ ਸਵੇਰ ਦੀ ਠੰਡ ਅਤੇ ਇਸ ਠੰਡ ਵਿੱਚ ਇਹ ਨਿੱਕੇ ਨਿੱਕੇ ਬਾਲ ਸਕੂਲ ਚੱਲੇ ਨੇ, ਪਰ ਨਾ ਤਾਂ ਸਾਰਿਆਂ ਕੋਲ ਪਾਉਣ ਨੂੰ ਵਰਦੀਆਂ ਨੇ ਅਤੇ ਨਾ ਹੀ ਪੈਰਾਂ ਵਿੱਚ ਜੁੱਤੇ। ਇਹ ਤਸਵੀਰਾਂ ਸਰਬ ਸਿੱਖਿਆ ਅਭਿਆਨ ਦੇ ਤਹਿਤ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਦਿੱਤੀ ਜਾਣ ਵਾਲੀ ਮੁਫਤ ਵਰਦੀ ਦੀ ਸਹੂਲਤ ਦੇ ਦਾਅਵਿਆਂ ਦੀ ਹਵਾ ਕੱਢ ਰਹੀਆਂ ਨੇ। ਅਸੀਂ ਸਕੂਲ ਆਉਂਦੇ ਹਾਂ, ਸਾਡੇ ਕੋਲ ਵਰਦੀ ਹੈ ਨਹੀਂ, ਸਾਡੇ ਬੂਟ ਫਟੇ ਹੋਏ ਹਨ, ਸਾਡੀ ਪੜ੍ਹਾਈ ਖਰਾਬ ਹੋ ਰਹੀ ਹੈ। ਅਸੀਂ ਸਰਕਾਰ ਲਈ ਬੇਨਤੀ ਕਰਦੇ ਹਾਂ ਕਿ ਸਾਨੂੰ ਬੂਟ ਅਤੇ ਵਰਦੀਆਂ ਮਿਲਣ ਕਿ ਸਾਡੀ ਠੰਡ ਰੁਕ ਸਕੇ। ਇਸ ਵਾਰ ਸਾਨੂੰ ਵਰਦੀਆਂ ਨਹੀਂ ਮਿਲੀਆਂ, ਅਸੀਂ ਘਰੋਂ ਠੰਡ 'ਚ ਆਉਂਦੇ ਹਾਂ, ਅਸੀਂ ਕਿਤੇ ਨਾਲੇ ਸਾਡੀ ਵਰਦੀ ਫਟ ਗਈ ਹੈ। ਸਾਨੂੰ ਬੱਚਿਆਂ ਨੂੰ ਵਰਦੀ ਨਹੀਂ ਮਿਲੀ ਜੀ, ਸਾਲ ਪਿੱਛੇ ਪਿਛਲੇ ਸਾਲ ਵੀ ਨਹੀਂ ਸੀ ਜੀ, ਇਸ ਸਾਲ ਵੀ ਨਹੀਂ ਸੀ, ਗਰਮੀ ਵਾਲੀ ਵੀ ਨਹੀਂ ਮਿਲੀ ਸੀ। 3-4 ਸਾਲਾਂ ਤੋਂ ਤਾਂ ਵਰਦੀ ਸੀ ਮਿਲਦੀ ਸੀ, ਐਕਟਿਵ ਸਾਲ ਦੀ ਵਰਦੀ ਨਾ ਬੂਟ ਜਰਾਤਾ ਕੁਛ ਨਹੀਂ ਆਏ ਜੀ। ਮੇਰੇ ਬੱਚੇ ਜੀ ਇੱਕ ਬਿਮਾਰ ਪਿਆ ਜੀ ਘਰੇ, ਡਾਕਟਰ ਨੇ ਕਿਹਾ ਵੀ ਠੰਡ ਲੱਗ ਗਈ ਆ ਇਹਨੂੰ, ਅੱਗੇ ਕੋਟੀਆਂ ਸਾਟਰ ਜੀ ਮਿਲਦੇ ਸੀ ਜੀ, ਹੁਣ ਉਹ ਵੀ ਨਹੀਂ ਦਿੰਦੇ।
ਜ਼ਿਲ੍ਹਾ ਮੁਕਤਸਰ ਦੇ 551 ਸਰਕਾਰੀ ਸਕੂਲਾਂ ਵਿੱਚ 71,000 ਤੋਂ ਵੱਧ ਵਿਦਿਆਰਥੀ ਪੜ੍ਹਦੇ ਨੇ ਜਿਨ੍ਹਾਂ ਨੂੰ ਅਜੇ ਤੱਕ ਸਰਦੀਆਂ ਦੀ ਵਰਦੀ ਨਹੀਂ ਮਿਲੀ। ਸਕੂਲ ਪ੍ਰਸ਼ਾਸਨ ਵੀ ਵੱਧਦੀ ਠੰਡ ਦੇ ਨਾਲ ਨਾਲ ਵਿਦਿਆਰਥੀਆਂ ਦੀ ਘਟਦੀ ਹਾਜ਼ਰੀ ਤੋਂ ਪਰੇਸ਼ਾਨ ਨੇ ਅਤੇ ਸਰਕਾਰ ਦੇ ਨਾਲ ਨਾਲ ਸਮਾਜ ਸੇਵੀ ਅਦਾਰਿਆਂ ਨੂੰ ਮਦਦ ਦੀ ਅਪੀਲ ਕਰ ਰਹੇ ਨੇ। ਪਿਛਲੇ 4-5 ਸਾਲਾਂ ਤੋਂ ਸਰਵ ਸਿੱਖਿਆ ਅਭਿਆਨ ਤਹਿਤ ਸਾਨੂੰ ਬੱਚਿਆਂ ਦੀਆਂ ਵਰਦੀਆਂ ਸਮੇਂ ਸਿਰ ਪ੍ਰਾਪਤ ਹੋ ਜਾਂਦੀਆਂ ਸੀ ਅਤੇ ਬੱਚੇ ਸਾਡੇ ਸੈਸ਼ਨ ਦੀ ਸ਼ੁਰੂਆਤ ਤੋਂ ਹੀ ਵਰਦੀ ਦੇ ਵਿੱਚ ਆਉਣ ਲੱਗ ਜਾਂਦੇ ਸੀ, ਪਰ ਇਸ ਵਾਰੀ ਸਾਨੂੰ ਜਿਹੜੀ ਇਹ ਵਰਦੀ ਹੈ ਬੱਚਿਆਂ ਦੀ ਹਜੇ ਤੱਕ ਪ੍ਰਾਪਤ ਨਹੀਂ ਹੋਈ। ਪਿਛਲੇ 2-3 ਦਿਨਾਂ 'ਚ ਠੰਡ ਅਚਾਨਕ ਇੰਨੀ ਵੱਧ ਗਈ ਹੈ, ਸਾਡੇ ਕੋਲ ਜਿਹੜੀ ਬੱਚਿਆਂ ਦੀ ਹੈ ਹਾਜ਼ਰੀ ਉਹ ਕਾਫੀ ਪ੍ਰਭਾਵਿਤ ਹੋ ਰਹੀ ਹੈ। ਬੱਚੇ ਸਾਡੇ ਕੋਲ ਨੰਗੇ ਪੈਰ ਆ ਰਹੇ ਹੈ ਅਤੇ ਇਸ ਦੇ ਕਾਰਨ ਕੁਛ ਬੱਚੇ ਬਿਮਾਰ ਵੀ ਹੋ ਗਏ। ਉੱਧਰ ਸਿੱਖਿਆ ਅਫਸਰ ਇਸ ਕੁਤਾਹੀ ਦੀ ਵਜ੍ਹਾ ਕੇਂਦਰ ਵੱਲੋਂ ਫੰਡ ਨਾ ਆਉਣਾ ਦੱਸ ਰਹੇ ਨੇ ਅਤੇ ਉਮੀਦ ਜਤਾ ਰਹੇ ਨੇ ਕਿ ਜਲਦ ਹੀ ਫੰਡ ਅਤੇ ਵਰਦੀਆਂ ਆ ਜਾਣਗੀਆਂ। ਪਿਛਲੇ ਸਾਲ ਅਸੀਂ ਇਹਦੇ ਵਾਸਤੇ ਲਗਭਗ 3 ਕਰੋੜ ਰੁਪਈਆ ਜਿਹੜਾ ਸਰਕਾਰ ਨੇ ਖਰਚ ਕੀਤਾ ਅਤੇ 71,609 ਦੇ 9 ਵਿਦਿਆਰਥੀਆਂ ਨੂੰ ਜਿਹੜੀ ਹੈ ਇਹ ਅਸੀਂ ਵਰਦੀਆਂ ਦੀ ਜਿਹੜੀ ਹੈ ਗ੍ਰਾਂਟ ਜਾਰੀ ਕੀਤੀ ਹੈ। ਇਸ ਵਾਰ ਜਿਹੜੀ ਹੈ ਲਗਭਗ ਇੰਨੇ ਵਿਦਿਆਰਥੀ ਹੈ ਕਿ ਉਹਨਾਂ ਦਾ ਜਿਹੜੀ ਡਿਮਾਂਡ ਹੈ ਉਹ ਅਸੀਂ ਬਣਾ ਕੇ ਸਰਕਾਰ ਨੂੰ ਭੇਜਣੀ ਹੈ ਅਤੇ ਜਦੋਂ ਵੀ ਗ੍ਰਾਂਟ ਆ ਗਈ ਉਹ ਅਸੀਂ ਸਕੂਲਾਂ ਨੂੰ ਰਿਲੀਜ਼ ਕਰਵਾ ਦੇਵਾਂਗੇ। ਸਰਕਾਰੀ ਕੰਮਾਂ ਵਿੱਚ ਲੇਟ ਲਤੀਫੀ ਹੋਣਾ ਕੋਈ ਨਵੀਂ ਗੱਲ ਨਹੀਂ ਹੈ, ਪਰ ਵਕਤ ਦੇ ਨਾਲ ਨਾਲ ਮੌਸਮ ਕਰਵਟ ਬਦਲਦਾ ਹੈ ਅਤੇ ਇਸ ਵਾਰ ਵੀ ਠੰਡ ਵੇਲੇ ਸਿਰ ਆ ਗਈ ਹੈ ਅਤੇ ਵਰਦੀ ਮਿਲੇ ਭਾਵੇਂ ਨਾ, ਬੱਚਿਆਂ ਨੇ ਸਕੂਲ ਤਾਂ ਜਾਣਾ ਹੀ ਹੈ। ਜਸਵਿੰਦਰ ਬੱਬਰ, ਜ਼ੀ ਮੀਡੀਆ, ਮੁਕਤਸਰ। ਸਤਿ ਸ੍ਰੀ ਅਕਾਲ ਜ਼ੀ ਵਿੱਚ ਅੱਜ ਦੀਆਂ ਖਬਰਾਂ ਇੱਥੇ ਮੁਕਦੀਆਂ ਨੇ, ਇਜਾਜ਼ਤ ਦਿਓ, ਧੰਨਵਾਦ।